हाँ जी, सत श्रीकाल जी, सारे स्वागत है जी थोड़ा अपने अज के ब्लॉग के। गाय सवेर के 8 बजन के 5 मिनट रह गए तो आप चलें गुरशान वीर छड़न वास्ते। सब तो पहला स्कूल नू चल पुत्री, रद शीट पिछे तक आवा बह गए। चल पिछे, चल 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 चल, ओके ले जा भी। अज है जी दिन सोमवार, तो गुरशान सिंह चले अपना स्कूल नू। अज दो छुट्टियों के बाद जी करता स्कूल जाने, थोड़ा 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 जी करता। साढ़ा भी इदा करता होंगे जब अभी छोटे छोटे होंगे ना, जब स्कूल जाना, स्कूल जाने जी भी करना तो जी भी ना करना। तो बाकी गाइस मौसम देखो अभी बहुत वधिया बाहर, तो गुरशान नू स्कूल छड़ के उस तो बाद चलेंगे आप जिम नू। तो जिम में लावे जो अपना वर्कआउट चेंज की थोड़ा जहाँ अपने अच्छ लावे आप चेस्ट बाइसैप्स नाल ट्राइसैप्स। लै भी शान से आ गया तेरा स्कूल पुत्री, गड्डी उ चलो पापा मिल के जाना बाय। मगर लगी होंगी ढोलकी जी, बाल्टी मगर सारा कूड़ा वाज पाई जाना, चक के मशीन बिच। सवेर टाइम साझे साझे सवेर टाइम आए ने इन्हें, दो टाइम आने एक सवेर टाइम आने एक एक आने रात को। बसा भी आ गई न्याणे लगे गाइज। आह वाला स्केद अपना, यह अपना है जिम का कोच मुंडा, तो हम रेंज घट है तो मैं दिखा दिता। तो अज आह वाला स्केद है अलमेन तुलूने की पैत तो बिशी बिरी त्रिशी भी थी, मतलब कि अच्छ लावे आप चेस्ट बाइसैप्स तो ट्राइसैप्स। तो यू फुल इंटेंसी आप स्ट्रेन करा आप, मतलब हैवी वेट ना। देखो लिखा वा पंक प्याना बेंचेर चिंकवे सो चिंकवे 2.5 मिनट रेस्ट, मतलब बेंच प्रेस के 5 सैट लाने, 5-5 के हैवी वेट ना लाने, 2 तो 2.5 मिनट रेस्ट करनी है। तो उस तो बाद फिर अपना जो दूजिया एक दो एक्सरसाइज होर है शेयर करते हैं आप, हम आप चलते हैं। तो क्या चेस्ट लावे 40+40 10-15 किलो की राड़ है, 90 किलो वेट हो गया। ये लावे आप 5 सैट 5 सैट 5 रैप्स 2-2 मिनट की रेस्ट है। उस तो बाद लावे आप पिरतूरे, तो उस तो बाद लावे पुशअप्स डांड लावे 2 सैट लाने, 1 सैट जब तक जब तक आप पूरी तरीके अपनी बॉडी, मतलब भी एन मोनू मोर तो कह दें भी जब तक एन गंजैस ना एक भी लगन उस तक आप 2 सैट लाने। ये उस तो लावे बाइसैप्स, तो बाईस लावे वो उपर आप लमक के, तो उस तो बाद फिर लावे बलिन बिलिनचेरी तो छोटी राड लैके खड़के 2 फिर ट्राइसैप्स एक 2 सैट उन्होंने, मतलब वो हाईलाइट वेट रखना अपने, ये अपने हाई वेट रखना जो अपना नेम स्केल है। सत श्रीकाल साहब जी, सत श्रीकाल जी, की हाल चाल है? ठीक ठाक हूँ। अभी दिवाली वाली सैलीब्रेशन, तो कह आप मेहनत वाले लाके आ गए घर, तो हूँ अपने बब्बू भी आप चले माड़ा काम से सूँ हिमाचल इस तरह मिलने वास्ते, तो उत्थी अपना गिल भरा भी आते तो भी जाके कराने रूबरू भी करवाने जाके। चलिए साहब जी। हाँ जी हाँ जी चलो गड्डी तो आई है कि मैं गड्डी तो आई है गड्डी ही लिबड़ी सही गल गड्डी बब्बू वाले रखता लशका के। सत्या चढ़ती कला पहला चाह पाओ पहला करता रहने चलो सी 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 भी आ गया दोनों दिन स्कैपा रही। चलो भाई कितने रख ली अज मिठा माड़ा मिली पाया थोड़ा ओके बस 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 छड़ दे भरा फोन का कहना तेन मिलने वास्तव बुला भी लिया हूँ फोन नहीं छड़ता है
ਇਧਰਲੇ ਬੰਨੇ ਫੋਟੋ ਉਹ ਚੱਲ ਗਿਆ ਸਟਾਰਟ ਹੋ ਗਏ ਤੂੰ ਬੜਾ ਤੇਜ਼ ਆ ਇਧਰ ਮੇਰਾ ਬਣ ਲੱਗ ਪਿਆ ਹੁਣ ਨਹੀਂ ਨਹੀਂ ਹਾਂ ਕਿਉਂ ਨਹੀਂ ਨਹੀਂ ਆ ਮੇਰੀ ਫੋਟੋ ਆਉਂਦੀ ਹੈ ਤੇ ਫੋਟੋ ਤੇ ਮੇਰੀ ਵੀ ਆਉਣ ਡਈ ਤੂੰ ਹਾਂ ਅੱਛਾ ਇਹ ਫਿਰ ਟੂ ਇਨ ਵਨ ਬੰਦਾ ਜੀ ਉਹ ਜੋ ਆਏਗਾ ਉਹ ਤੂੰ ਬਣਾਈ ਨਾ सिंपल नॉर्मल कफे नॉर्मल कैफे थैंक यू कैफे स्ट्रेटो सेंसा नहीं है ये बढ़िया है बढ़िया उससे कौन की पर वो कैफे नहीं है ना पर सड़ी बैठी है तो काउंटर अच्छा हैं सड़ी की बैठी काउंटर पे कैफे सही सड़ के बनाई रहा कैफे वो चीज बनाई है वो रंगे नहीं कैफे लगा ठीक है कैफे तो फुटी रहूंगे कैफे वैसे ता ये बॉडी बने कैफे दी ठीक ਅੰਦਰ ਆ ਗਏ ਨਹੀਂ ਮੈਂ ਚਾਹੀਦਾ ਵੀ ਡਰ ਕੇ ਰਹਿੰਦੇ ਘਰ ਦੇ ਨੂੰ ਸਹੀ ਗੱਲ ਵੀ ਦੱਸੀ ਹਾਂ ਵੀ ਹੁਣ ਵਲੌਗ ਚ ਹੀ ਦੱਸਣ ਦੇ ਆਏ ਗੱਲ ਨਹੀਂ ਡਰ ਡਰ ਤਾਂ ਖਾਣਾ ਨਹੀਂ ਡਰਨਾ ਕਿਹੜੀ ਗੱਲ ਸਹੀ ਗੱਲ ਹੌਸਲਾ ਰੱਖੀ ਦੇ ਚੱਲ ਚੱਲੀ ਆਪਾਂ ਫਿਰ ਦੋ ਦਿਨ ਤਾਂ ਫੇਈ ਆ ਚੰਗਾ ਗਿਆ ਠੀਕ ਹੈ ਓਕੇ ਉਹ ਬੱਲੇ ਪੁੱਤਰੀ ਆ ਗਈ ਸਤਿ ਸ੍ਰੀ ਅਕਾਲ ਫਿਰ ਮੈਂ ਚਾਚੀ ਨੂੰ ਤੇਰਾ ਭਲਾ ਹੋਰ ਜੀ ਤੌਰ ਮਿਲ ਤਾਉ ਨੂੰ ਮਿਲ ਆਪਣੇ ਨੂੰ ਛੋਟਾ ਚਾਚੂ ਨਾ ਚਾਚੂ ਵੈਸੇ ਮੁੱਛਾਂ ਨੂੰ ਤਾਉ ਲੱਗਦਾ ਨਾ ਆਓ ਚਲੋ ਉੱਪਰ ਤੇਰੀ ਬੈਠੀ ਵੇਟ ਕਰਦੇ ਆ ਤੇਰੇ ਡੈਡੀ ਤੋਂ 13 ਸਾਲ ਇੱਥੇ ਰੱਖ ਉਹ ਬੈਗ ਤੇ ਅੰਦਰ ਕਰ ਲਿਆ ਪੁੱਤਰੀ ਇਹ ਬੰਡੀ ਇਹ ਕੱਲ ਕੋਹਲੀ ਦੇ ਗਿਆ ਕਹਿੰਦਾ ਮੇਰੇ ਤੇ ਕੁਝ ਬੰਡਾ ਨਹੀਂ ਤੁਸੀਂ ਕਹਿੰਦਾ ਖੇਲੋ ਇਹਦੇ ਨਾਲ ਹੋਲਾ ਬੜਾ ਹੈ ਵਿਰਾਟ ਕੋਹਲੀ ਵਾਲੇ ਨਿੱਕਾ ਹੁੰਦਾ ਫਿਰ ਮੈਂ ਤਾਂ ਖੇਡਦਾ ਰਹਾ ਚਲੋ ਇੱਕ ਲਾਉਣਾ ਮੈਚ ਹੈ ਚਲੋ ਲਾਉਣਾ ਮੈਚ ਆਹ ਚਾਹ ਵੀ ਇਹਦੇ ਚਲੋ ਜੀ ਸਿਮਰ ਲਓ ਮੈਂ ਚਾਹ ਬਣਾ ਵਧੀਆ ਉਹ ਬੰਦੇ ਫਾਈਨਲੀ ਆਪਣੇ ਹਰ ਮਹੀਨੇ ਕੱਪੜੇ ਇੰਡੀਆ ਤੋਂ ਆ ਗਏ ਆ ਦੋ ਕਿੱਡਾ ਬੜਾ ਟੇਚੀ ਮੰਗਾਇਆ ਨੇ ਵੱਡੇ ਆ ਚੱਕ ਨਾਰਥ ਫੇਸ ਦੀ ਇਹ ਵੀ ਇੰਡੀਆ ਤੋਂ ਲੈਂਦੀ ਆ ਨਹੀਂ ਮੈਂ ਇਹ ਤਾਂ ਪਹਿਲਾਂ ਦੀ ਆ ਹਾਂ ਹੈਗੀ ਇੰਡੀਆ ਵਾਲੀ ਉਦੋਂ ਨਹੀਂ ਇਹ ਇੰਡੀਆ 150 ਰੁਪਏ ਲਾਇਆ ਨਹੀਂ ਨਹੀਂ ਦੇਖਣ ਦੇ ਉਹਨਾਂ ਦਾ ਭਰਾਵਾ ਮਾਰ ਕਹੀਦਾ ਇਦਾਂ ਦਾ ਹੀ ਤਾਂ ਹੋਰ ਕਿੱਥੇ ਚਿੱਟਾ ਵਾ ਉਹ ਜਾ ਚਿੱਟਾ ਹੀ ਇਹ ਚਿੱਟਾ ਨਹੀਂ ਹੋਰ ਤਰ੍ਹਾਂ ਨਹੀਂ ਨਹੀਂ ਆ ਜਨਾ ਦੇ ਦਲ ਦੀ ਕਮਰੇ ਪਰ ਉਹਦਾ ਜਿਹੜਾ ਉਹਨਾਂ ਦਾ ਵੇਖਿਆ ਮਾਰ ਕੇ ਇਦਾਂ ਕਰਕੇ ਨਾ ਐਡੀ ਐਡਾ ਡੂੰਗਾ ਕੌਣ ਵਿੰਦਾ ਜੇ ਮੇਰਾ ਗੱਲ ਮੈਂ ਵੇਖਿਆ ਆਵੇ ਮੇਰੀਆਂ ਕਾਪੀਆਂ ਆ ਗਈਆਂ ਕੋਚ ਕੋਚ ਸਾਹਿਬ ਆ ਕੋਈ ਮੂਰੇ ਸਾਹਿਬ ਆ ਤਾਂ ਹੀ ਪਾਇਆ ਇਹ ਸਿੰਮੀ ਲਾਦੀ ਮੈਨੂੰ ਨਾ ਨਹੀਂ ਨਹੀਂ ਆ ਵੀ ਕਹਿੰਦਾ ਫੁੱਡੀਆਂ ਮੰਗਾਈਆਂ ਨਾਈਕੀ ਨਾਈਕੀ ਦੀ ਨਾ ਨਾ ਵਧੀਆ ਸਹੀ ਹੈ ਇਹ ਮੁੰਡੇ ਵਧੀਆ ਕੰਮ ਕਰਦੇ ਆ ਆਪਣੀ ਸਾਰੀ ਘੰਟੇ ਮੋਦੇ ਮੇਡ ਇਨ ਵੀਤਨਾ ਵੀਤਨਾਮ ਲਿਖਿਆ ਹੋਇਆ ਓਰੀਜਨਲ ਹੈ ਫਿਰ ਉਹੀ ਗੱਲਾਂ ਵੇਖੀ ਉਹੀ ਗੱਲਾਂ ਕਰੀਆਂ ਚੱਕ ਬਰਬਰੀ ਦੀ ਲੰਡਨ ਆਇਆ ਲੰਡਨ ਚਿੱਠੀ ਲੰਡਨ ਲਿਖਦਾ ਤਾਰਾ ਤੇਰੇ ਫੋਟੋ ਵੀ ਮਾਮਾ ਲਵਾਈ ਮਾਰਦੀ ਇਹ ਕਾ ਵੀ ਬਸ ਇਹ ਤਾਂ ਸਾਰੇ ਮਾਰ ਕੇ ਲਈਏ ਕੈਨੇਡਾ ਕੋਈ ਨਹੀਂ ਬਲੂ ਜੈਸ ਇਹ ਵੀ ਕਹਿੰਦਾ ਹੈਂਡਲੀ ਜੀ ਇਧਰ ਹੈ ਚੱਕ ਬਾਸ ਹੁਣ ਇਹ ਵੀ ਨਹੀਂ ਹੋਗੋ ਬਾਸ ਨਹੀਂ ਨਹੀਂ ਵਧੀਆ ਕੱਪੜੇ ਸਾਰੇ ਆਏ ਆ ਕੀ ਵਧੀਆ ਇਧਰ ਹੀ ਪਏ ਹਨ ਉਹ ਪੁਰਾਣੇ ਆ ਹੈ ਨਾ ਲੋਅਰ ਹਾਂ ਆ ਵੀ ਹੈ ਸਾਰੇ ਕੱਪੜੇ ਸਿਆਲ ਦੇ ਮੰਗਾਏ ਸਰ ਮੈਂ ਦੇਖ ਰਹੀ ਢੱਲੋ ਨੇ ਮੈਂ ਮੰਗਾਏ ਹੋਦੇ ਵਿੱਚ ਐਡੀਡਾਸ ਆ ਤੇ ਡੀ ਇੱਕੋ ਪਾਈ ਜਾਂਦਾ ਦੂਜੀ ਪਾਈ ਨਹੀਂ ਏਡੀ ਤੇ ਸਿਧਾਸ ਪਾਇਆ ਅਗਲੇ ਨੇ ਇਹ ਮੁੰਡੇ ਲੁਧਿਆਣਾ ਦੇ ਵਧੀਆ ਕੰਮ ਕਰਦੇ ਆ ਨਹੀਂ ਵਧੀਆ
ਬਹੁਤ ਅੱਛੇ ਵਧੀਆ ਜੀ ਕੱਪੜੇ ਨਾਈਸ ਕਹਿਣਾ ਕੀ ਕਹਿੰਦੇ ਨੇ ਬੁੜੀ ਇਹ ਮੇਰੇ ਸਨ ਜਰਾਬਾਂ ਘਲੀਆਂ ਤੈਨੂੰ ਤੈਨੂੰ ਮੰਨ ਗਲੇ ਨਹੀਂ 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 ਇਹ ਗਿਫਟ ਹੈ ਦੇਖਿਆ ਹੁਣ ਇਹ ਮੂੰਹ ਪੁੰਜ ਨੂੰ ਬਾਹਾਂ ਤੇ ਪਾਉਣ ਨੂੰ ਇੰਕਲੇ ਉਹ ਬਾਹਾਂ ਤੇ ਪਾਉਣ ਨੂੰ ਅੱਛਾ ਇਹ ਸਕੂਟਰੀ ਮੰਗਾ ਲੈਣੀ ਨਾਲ ਚਿੱਟੀਆਂ ਦੇ ਦੀਆਂ ਮੈਂ ਕਾਲੀਆਂ ਗਿਆ ਮੰਗਾਈਆਂ ਹੈਗੀਆਂ ਨੇ ਮਤਲਬ ਇੱਕ ਨਾਲ ਇੰਡੀਆ ਵਾਲੀ ਸਕੂਟਰੀ ਵੀ ਮੰਗਾ ਲੈਣੀ ਇਹ ਕਾਹਦੇ ਵਾਸਤੇ ਮਤਲਬ ਬਾਹਾਂ ਕਾਲੀਆਂ ਹੁਣ ਤੋਂ ਆਪਣੇ ਉਹ ਆਟਾ ਪੈ ਜਾਂਦਾ ਨਾ ਸ਼ਾਮ ਨੂੰ ਜੇ ਕੰਮ ਕਰਦੇ ਨਾ ਸ਼ਾਮ ਨੂੰ ਇਹ ਉਹਨਾਂ ਕਿਤੇ ਪੈ ਜਾਂਦਾ ਚਿੱਟੀਆਂ ਸਹੀ ਆ ਕਾਲੀਆਂ ਤੇ ਆਟਾ ਪੈ ਜਾਣਾ ਨਹੀਂ ਕਾਲੀਆਂ ਵੀ ਥੋੜੀਆਂ ਸਹੀ ਚੱਲ ਜਾਣੀਆਂ ਉਹਦੇ ਆਟਾ ਅੱਡੀ ਦੇਖਣਾ ਹੈ ਚਲ ਸਹੀ ਹੈ ਆਪਣਾ ਆਟਾ ਚੜ ਜਾ ਚਲ ਵਧੀਆ ਬੁੜੀ ਕਹਿੰਦਾ ਸਵੰਡਣੇ ਹੋ ਤੈਨੂੰ ਕਰੇ ਰੱਬ ਕੇ ਕਹਿੰਦਾ ਸਵੰਡਣਾ ਸਵੰਡਣਾ ਹੋਵੇ ਤੈਨੂੰ ਸਵੰਡਣਾ ਹੋਵੇ ਤੈਨੂੰ ਸਾਰਾ ਕੁਝ ਭਾਈ ਤੂੰ ਵੰਡਣਾ ਹੋਵੇ ਕਿਸੇ ਨਾ ਕਿਸੇ ਤਾਂ ਵੰਡ ਸਕਦਾ ਹੁਣੇ ਹੁਣੇ ਵੰਡ ਸਕਦਾ ਵੀ ਪਾ ਕੇ ਚੈੱਕ ਕਰ ਲਈਏ ਆਏ ਨੇ ਸਾਰੇ ਇਦਾਂ ਦੇ ਹਾਂ ਮੈਂ ਰੋਟੀ ਖਾਇਆ ਇੱਥੇ ਹਾਂ ਹਾਂ ਜਦ ਫੋਨ ਕੀਤਾ ਅਸੀਂ ਇੱਥੇ ਖੜ ਗਏ ਤੇ ਸਾਲੇ ਬੇਕੇ ਰੋਟੀ ਸਰੀਏ ਤੇ ਉੱਥੇ ਖਾ ਲਿਆ ਮਾੜਾ ਮਾੜਾ ਰੋਟੀ ਸਰੀਏ ਚਾਹ ਬਣਾ ਬਹੁਤ ਵਧੀਆ ਜੀ ਬਸ ਪਹੁੰਚ ਗਏ ਹਾਂ ਅੱਜ ਮੈਂ ਬਸ ਥੋੜ੍ਹਾ ਇੱਦਾਂ ਕਰਦਾ ਸੀ ਕਾਲ ਜੀ ਕਰਦੀ ਹੁਣ ਚੱਲੇ ਲੈਣ ਵਾਸਤੇ ਨਾ ਲਾ ਪੀ ਲੈ ਚਾਹ ਦਾ ਘੁੱਟ ਠੀਕ ਹੈ ਓਕੇ ਜੀ ਚੱਲ ਇੱਕ ਮਿੰਟ ਦੀ ਗੱਲ ਸੁਣਿਓ ਕੀ ਗੱਲ ਹੋ ਗਈ ਤੁਸੀਂ ਕਿੱਥੇ ਲੈ ਆਉਣਾ ਮੈਂ ਮੜਾ ਉਧਰ ਕਵਾਬ ਲੈ ਕੇ ਆਉਣਾ ਫੇਰ ਜਾਣਾ ਮੜਾ ਐਰੋਸਪੇਸ ਸਮਾਨ ਲੈ ਕੇ ਥੋੜਾ ਜਿਹਾ ਬਹੁਤੀ ਥੋੜੀ ਸਮਾਨ ਹੈ ਚੱਲ ਫੇਰ ਐਂ ਕਰੇ ਮੈਨੂੰ ਜਾਂਦੇ ਹੋਏ ਲਾ ਜਿਓ ਮੈਂ ਬਾਲ ਘਟਾ ਦਿੰਦਾ ਚਾਹ ਦਾ ਘੁੱਟ ਪੀ ਲੈ ਪਹਿਲਾਂ ਪੀਣਾ ਜੀ ਚਾਹ ਛੱਡੋ ਕੋਈ ਨਾ ਚੱਲ ਫੇਰ ਮੈਂ ਉੱਤਰ ਵੇ ਤੂੰ ਚੱਲ ਸੀ ਮੈਂ ਨਾ ਹਾਂ ਜੀ ਆ ਬੋਲੀ ਜੀ ਉੱਤਰ ਦੀ ਬਾਲ ਕਟਾ ਕੇ ਮੈਨੂੰ ਫੋਨ ਕਰ ਦੀ ਮੈਂ ਸਹੀ ਲੈ ਜਾਊਂ ਠੀਕ ਹੈ ਤੁਸੀਂ ਇੰਜਾਏ ਹੋਗਾ ਹਾਂ ਓਕੇ ਮਿਲਦੇ ਆ ਓਕੇ ਓਕੇ ਲਓ ਵੀ ਮਿੱਤਰੋ ਸਮਾਨ ਵੀ ਲਿਆਂਦਾ ਆਪਾਂ ਨੇ ਇਹ ਸਾਰਾ ਸਮਾਨ ਪੱਕ ਲੈ ਕੇ ਜਾਵਾਂਗੇ ਆਪਾਂ ਤੇ ਇਕੱਠੇ ਇੱਕ ਵਾਰ ਚ ਚਲੇ ਜਾਵਾਂਗੇ ਸਾਰਾ ਸਮਾਨ ਤੇ ਚੱਕਣਾ ਇੱਕ ਵਾਰੀ ਯੋਗਰਟ ਦੇ ਆਂਡੇ ਲੈ ਕੇ ਜਾਵਾਂਗੇ ਬਾਅਦ 'ਚ ਆਪਾਂ ਟੁੱਟਣ ਦਾ ਖਤਰਾ ਹੈ ਨਾ ਉਹ ਵੀ ਡੁੱਲ ਸਕਦਾ ਉਹ ਵੀ ਟੁੱਟ ਸਕਦੇ ਹਾਂ ਲੈ ਆਈ ਫੋਨ ਲਓ ਓਕੇ ਬਸ ਹਾਂ ਕੀ ਬੋਲਦੇ ਟੂ ਟੂ ਕਰਦੀ ਗਲੋਬ ਵਾਲੀ ਸੁਰਪਰੰਤ ਬਰਾਬਰ ਹੀ ਤਿਆਰ ਹੈਗਾ ਨਹੀਂ ਖੁੱਲ੍ਹਣ ਵਾਸਤੇ ਓਕੇ ਇਹ ਵੀ ਓਕੇ ਔਡਰ ਆ ਗਿਆ ਇੱਕ ਨਾ ਆਰਡਰ ਆ ਗਿਆ ਸੀਗਾ ਆਰਡਰ ਤਾਂ ਆ ਗਿਆ ਹਾਂ ਹਾਂ ਮੈਂ ਕਿਤੇ ਵੇਖਣਾ ਅਸੀਂ ਕੰਮ ਵਾਲੀ ਸੰਧਰ ਹੋਣੀ ਹੋਣੀ 6 ਵਜੇ ਆਉਣਗੇ ਕਟਾਏ ਵਾਲ ਹਾਂ ਜੀ ਤੇਰੇ ਕੇ ਮੈਨੂੰ ਫੋਨ ਕਰਦੀ ਮੈਂ ਆ ਜਾਊਂਗਾ ਲੈ ਜਾਊਂ ਤੈਨੂੰ ਆ ਕੇ ਨਾ ਜੀ ਮੈਂ ਕਿਹਾ ਚੱਲ ਹੌਲੀ ਹੌਲੀ ਚੱਲਦੇ ਚੱਲ ਬਈ ਖੇਤੀ ਕਰਦੇ ਆ ਮੁੰਡੇ ਵਾਲ ਹਨਾ ਵਧੀਆ ਕਰਦੇ ਨੇ ਮੈਂ ਅੱਧੇ ਪੌਣੇ ਘੰਟੇ ਤੇ ਵਿਹਲਾ ਆ ਤਾਂ ਲਵਾਈ ਤੋਰੀ ਸਿਸਟਮ ਜਿੱਥੇ ਆ ਉਹ ਮਸ਼ੀਨ ਲਵਾਈ ਆ ਨਹੀਂ ਫਿਨਸੀਆਂ ਹੋ ਜਾਂਦੀਆਂ ਨੇ ਇੱਥੇ ਉਰੇ ਆ ਉਰੇ ਜਮੇ ਲਵਾਇਆ ਉਹ ਫਿਨਸੀਆਂ ਹੋ ਜਾਂਦੀਆਂ ਨੇ ਟ੍ਰਿਮਰ ਵਾਲਾ ਟ੍ਰਿਮਰ ਲਵਾਉਣਾ ਸੀਗਾ ਗੱਲਾਂ ਸਭ ਹੋਈਆਂ ਨੇ ਵਧੀਆ ਆਦੇ ਮੇਰੇ ਫਿਨਸੀਆਂ ਹੋ ਗਈਆਂ ਚੱਲ ਨਾ ਲਾ ਹੁਣ ਲਾ ਕੀ ਫਾਈ ਚਲੀਏ ਜਾਣਾ ਜਾਣਾ ਮੇਰੇ ਨਾਲ ਜਾਣਾ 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 ਇੱਧਰ ਮੂੰਹ ਕਰ ਆ ਦੇਖ ਇੱਧਰ ਇੱਧਰ ਦੇਖ ਸਾਰਿਆਂ ਨੂੰ ਚਾਓ ਕਰ ਅਤੇ ਬਾਕੀ ਗਾਈਜ਼ ਆਪਾਂ ਵੀ ਹੁਣ ਕੰਮ ਕਰ ਸਾਰਾ ਆਪਣਾ ਨਿਬੇੜ ਤਾਂ ਅਤੇ ਟਾਈਮ ਉਹੀ ਰਾਤ ਦੇ ਵੱਜ ਗਏ 11 ਅਤੇ ਬਾਕੀ ਕਦੋਂ ਕਮੈਂਟ ਆਪਣੇ ਵੀਰ ਕਰਦੇ ਸੀਗੇ ਆਪਾਂ ਨੂੰ ਉਹ ਪੁੱਛੇ ਸੀਗੇ 9 ਮਹੀਨੇ ਦੇ ਪੇਪਰਾਂ ਬਾਰੇ ਵੀ ਕੋਈ ਇਨਫੋਰਮੇਸ਼ਨ ਦਿਓ ਕਿੱਦਾਂ ਹਨਾ ਵੀ ਕੰਮ ਮਿਲ ਸਕਦਾ ਉਰੇ ਆ ਕੇ ਜਾਂ 9 ਮਹੀਨੇ ਪੇਪਰਾਂ 'ਤੇ ਇੱਥੇ ਆ ਕੇ ਆਪਾਂ ਸਪੇਨ ਜਾਂ ਹੋਰ ਕੰਟਰੀ ਆਪਾਂ ਜਾ ਸਕਦੇ ਹਾਂ ਵੀਜ਼ੇ ਦੇ ਵਿੱਚ ਇੱਦਾਂ ਬਿਲਕੁਲ ਜਾ ਸਕਦੇ ਹਾਂ ਆਪਾਂ 9 ਮਹੀਨੇ ਦਾ ਆਪਣੇ ਪਾਸਪੋਰਟ 'ਤੇ ਵੀਜ਼ਾ ਲੱਗਿਆ ਹੁੰਦਾ ਉਸ ਵੀਜ਼ੇ ਦੇ ਵਿੱਚ ਆਪਾਂ ਜਿਹੜੀਆਂ 11 ਕੰਟਰੀਆਂ ਆਪਣੀ ਯੂਰਪ ਦੀਆਂ ਹੈਗੀਆਂ ਉਹਨਾਂ ਵਿੱਚ ਆਪਾਂ ਜਾ ਸਕਦੇ ਹਾਂ ਅਤੇ ਬਾਕੀ ਜਿਹੜੇ ਉਰੇ ਆ ਕੇ 9 ਮਹੀਨੇ ਪੇਪਰਾਂ 'ਤੇ ਸੈੱਟ ਹੋਣ ਦੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਉਹਨੇ ਗੱਲ ਕੀਤੀ ਸੀ ਅਤੇ ਉਹ ਵੀ ਗੱਲ ਇੱਦਾਂ ਵੀ ਜਦੋਂ ਆਪਾਂ ਇੱਕ ਨਵੇਂ ਦੇਸ਼ ਵੀ ਜਾਂਦੇ ਹਾਂ ਨਵੇਂ ਸ਼ਹਿਰ ਵੀ ਜਾਂਦੇ ਕਿਤੇ ਵੀ ਨਵੀਂ ਜਗ੍ਹਾ ਜਾਂਦੇ ਹਾਂ ਟਾਈਮ ਤਾਂ ਲੱਗਦਾ ਹੈ ਸੈਟਿੰਗ ਹੋਣ ਵਾਸਤੇ ਉਹ ਡਿਪੈਂਡ ਤੁਹਾਡੇ ਅਗਲੇ ਬੰਦੇ 'ਤੇ ਹੁੰਦਾ ਵੀ ਤੁਹਾਡਾ ਅਗਲਾ ਬੰਦਾ ਕਿੱਦਾਂ ਤੁਹਾਨੂੰ ਹੈ ਨਾ ਤੁਹਾਨੂੰ ਕਿੱਦਾਂ ਗਾਈਡ ਕਰਦਾ ਉਹਦੇ ਪਰ ਸਾਰੀ ਗੱਲ ਪਰ ਡਿਪੈਂਡ ਹੁੰਦੀ ਆ ਕਿਉਂਕਿ ਨਵਾਂ ਜਦੋਂ ਬੰਦਾ ਨਵੇਂ ਦੇਸ਼ ਵਿੱਚ ਜਾਂਦਾ ਤਾਂ
ਉਹਨੂੰ ਤਾਂ ਕੁਝ ਪਤਾ ਨਹੀਂ ਹੁੰਦਾ, ਨਾ ਰੂਲ ਦਾ ਪਤਾ ਹੁੰਦਾ, ਨਾ ਲੈਂਗੁਏਜ ਦਾ ਪਤਾ ਹੁੰਦਾ, ਨਾ ਕਿਸੇ ਨੂੰ ਜਾਣਦਾ ਹੁੰਦਾ, ਨਾ ਪਹਿਚਾਣਦਾ ਹੁੰਦਾ। ਸਮਾਂ ਤਾਂ ਲੱਗਦਾ, ਪਰ ਜਿਹੜੇ ਬੰਦੇ ਕੋਲ ਤੁਸੀਂ ਆਉਣਾ ਤਾਂ ਉਸ ਬੰਦੇ ਨਾਲ ਤੁਸੀਂ ਕਨਫਰਮ ਕਰਕੇ ਗੱਲ ਕਰਕੇ ਆਇਓ, ਉਹ ਤੁਹਾਨੂੰ ਬੈਟਰ ਦੱਸ ਸਕਦਾ। ਅਤੇ ਬਾਕੀ ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ 'ਤੇ ਕਰਿਓ ਕਲਿੱਕ। ਕੱਲ੍ਹ ਨੂੰ ਇਸ ਵਕਤ ਹੀ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਸੋਹਣੇ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।